वेलकम 7th क्लास दे मेरे बहुत ही प्यारे बच्चों, आपां पेपर सॉल्व करने शुरू किए हुए सी, है ना। तो अज उस लड़ी के तहत आपां 7वीं क्लास का SST का पेपर डिस्कस करन जा रहे हैं। ठीक है जी, तो देखो तुहाडे SST दे पेपर का फस्ट क्वेश्चन, इहदे विच आपां नूं दस्सिया है कि वातावरण के उस मंडल का नाम दसो जो धरती तो लगभग 1600 किलोमीटर की उचाई तक फैलिया होया, तो जिहदे विच तापमान, नमी, वायुदाब एरिया सब तो वह तब्दीलियाँ वापरदियाँ। जे इंग्लिश दे विच इहदी स्टेटमेंट पढ़िए, नेम द स्फीयर ऑफ एटमोसफीयर विच एक्सटेंड्स अप टू 1600 किलोमीटर अबव अराउंड द अर्थ एंड दिस स्फीयर हैज़ द मैक्सिमम चेंजेस इन द एलीमेंट्स ऑफ टैंपरेचर, ह्यूमिडिटी एंड एटमोसफेरिक प्रैशर। तो बेटा 1600 किलोमीटर तक धरती तो उपर की फैलिया होया, देखो आप कल्ले कल्ले ऑप्शन नू डिस्कस करते हैं ताकि तुहाडे माइंड दे विच बेटा जी सारे का सारा चैप्टर क्लीयर हो जाए। ठीक है, इनू सारी वीडियो नू एंड तक देखना है, बोरियत महसूस नहीं करनी, इंजॉय करते करते पढ़ना है आपां। ठीक है जी, तो फस्ट ऑप्शन है अपने कोले थलमंडल, लिथोस्फीयर, ये धरती बारे गल हो रही है, तो यह 1600 किलोमीटर के उच्चा तक गया नहीं, इट मीनस दिस इज़ रोंग। जलमंडल, ये पानी की गल हो रही है, ये तो पानी तो धरती ते ही होएगा ना, उचाई तो होएगा नहीं। बायोस्फीयर, बायोस्फीयर केड़ा इलाका हुंदा बेटा, बायोस्फीयर जिथे अपनी धरती, पानी, हवा तीनों जिहड़े चीज़ां ने वह आपस दे विच मिलदियां ने राजे, जिवें आ वाला एरिया मैं बनाया। ठीक है, इहनूं आपां बायोस्फीयर कहने, इत्थे जीवन संभव है क्योंकि इत्थे जीवन दियां सारियां जिहड़ियां आपां नूं लोड़ींदियां चीज़ां हुंदियां ने उह इत्थे मिलदियां ने, जिवें पानी है, हवा है, ते धरती है। ठीक है, हुण इहदा मतलब किहड़ा रह गया जिहड़ा अपने कोल 1600 किलोमीटर की उचाई तक हो सकता है, यस इट इज़ एटमोसफीयर, वायुमंडल। ठीक है जी, फस्ट क्वेश्चन क्लीयर आ, चलो फिर नैक्सट पर चलते हैं। सैकेंड क्वेश्चन, निमरत ने अपनी सहेली दसिया कि अज स्कूल उन्होंने मैडम ने उन्होंने दसिया कि धरती की पेपड़ी कई तत्तों तो बनी होंगी है जिसके आधार पर धरती को 3 परतों में वंडिया जाता है, कि तुम दस सकते हो कि धरती की सब तो उपरली परत जिसनों सियाल कहा जाता है विच किहड़े तत् पाए जाते हैं। तो पंजाबी समझ आ गया बेटा जी, तो हुण देखो इंग्लिश दे विच की क्वेश्चन है। निमरत टोल्ड हर फ्रेंड दैट टूडे एट स्कूल हर टीचर टोल्ड दैम दैट द अर्थ क्रस्ट इज मेड अप ऑफ मैनी टाइप ऑफ एलीमेंट्स, ऑन दिस बेसिस द अर्थ इज डिवाइडेड इन टू 3 लेयर्स, कैन यू टेल वट एलीमेंट्स आर फाउंड इन द टॉप लेयर ऑफ अर्थ विच इज़ कॉल्ड सियाल। हाँ जी, तो इनू समझने लिए बच्चे थोनों ये समझना पेगा कि धरती दियाँ 3 परतं ने। ठीक है जी, जिमें आ धरती है अपनी, तो वह 3 परतं ने, आ जी अंदर डूंगी परत है। ठीक है, तो बार वाली परत में इन्हें कहा है कि वह सियाल है, तो सैकेंड वन कि होगी फिर वह हैगी है सीमा, तो लास्ट वाली जी सब तो अंदरली है वह हैगी है बच्चा नाइफ। हूँ इन के मतलब की ने, इन के नाम के ही इन के तत् छुपे हुए हैं, जिमें आप बोलते हैं सियाल, तो वो दो अपने कोले अक्षर ने, फस्ट वन इज़ SI, सैकेंड इज़ AL, तो SI तो मतलब है सिलीकॉन, AL तो मतलब है एलूमीनियम। ठीक है जी, तो जे आप नाइफ के बारे पूछा हो सारिया लेयर्स की गल कर लें, लाइनवाइज गल करते हैं, चलो फस्ट वन ए सी, सैकेंड की गल करते हैं SI MA, SI इज़ सिलीकॉन, MA इज़ मैगनीशियम, लास्ट जिहड़ी लेयर है अपनी थर्ड वन नाइफ, NI इज़ निकल, FE इज़ फैरस, फैरस नूं आपां की कहने आ आयरन, लोहा। ठीक है, तो हुण तुहानूं इहदे बारे कोई भी एक्सट्रा क्वेश्चन आउंदा है तुसीं उहनूं कर सकदे हो, तुहानूं सारे दे सारे तत्तां बारे पता लग गया। तो अपने इस क्वेश्चन का आंसर की है, तो सियाल दे विच की है, तुसीं हुण खुद दस सकदे हो कि मैम सिलीकॉन एंड एलूमीनियम, तो विच ऑप्शन इज़ करैक्ट बेटा, लास्ट वन सिलीकॉन एंड एलूमीनियम। क्लीयर हो गया जी, थर्ड क्वेश्चन, उस दिन असी अपने स्कूल विच पौधे लगाए, साढ़े स्कूल दे इको क्लब दे इंचार्ज अध्यापक ने सानू प्रदूषण मुक्त आले दुआले दे लाभां तो जाणू करवाया, इस उपरंत पोस्टर मुकाबला होया, दसो असी स्कूल विच किहड़ा दिन मनाया, तो यह भी दसो कि यह दिवस किस मिति नूं मनाया जांदा है। ऑन दैट डे वी प्लांटेड ट्रीज इन आर स्कूल, द टीचर इंचार्ज ऑफ इको क्लब इनफॉर्म्ड अस अबाउट द बेनिफिट्स ऑफ आ pollution free environment, afterwards a poster competition was also held in the school, tell which day was celebrated in the school and on which date it is it celebrated। ta beta dekho
ਕਿਹੜੇ ਦਿਨ ਆਪਾਂ ਪੌਦੇ ਲਗਾ ਸਕਦੇ ਹਾਂ? ਆਪਸ਼ਨਾਂ ਦੇ ਵਿੱਚੋਂ ਦੇਖੋ, ਹੁਣ ਵੋਟਰ ਦਿਵਸ ਹੈ, ਵੋਟਰ ਦਿਵਸ 'ਤੇ ਤਾਂ ਵੋਟਾਂ ਪਾਉਣ ਬਾਰੇ ਜਾਣਕਾਰੀ ਹੋਊਗੀ, ਸੰਵਿਧਾਨ ਬਾਰੇ ਜਾਣਕਾਰੀ ਹੋਊਗੀ, ਹੈ ਨਾ। ਮਹਿਲਾ ਦਿਵਸ, ਉਸ ਦਿਨ ਆਪਾਂ ਵਿਮੈਨਸ ਬਾਰੇ ਗੱਲ ਕਰਾਂਗੇ, ਉਹਨਾਂ ਦੇ ਅਧਿਕਾਰਾਂ ਬਾਰੇ, ਉਹਨਾਂ ਦੇ ਕਰਤੱਵਾਂ ਬਾਰੇ, ਹੈ ਨਾ। ਇਸ ਬਾਰੇ ਕੋਈ ਨਹੀਂ ਤਾਂ ਹੋ ਨਹੀਂ ਸਕਦਾ ਆਪਾਂ, ਕਿਉਂਕਿ ਆਪਾਂ ਨੂੰ ਵਾਤਾਵਰਨ ਦਿਵਸ ਦਿਖ ਰਿਹਾ ਲਿਖਿਆ ਹੋਇਆ। ਹਾਂਜੀ, ਵਰਲਡ ਐਨਵਾਇਰਮੈਂਟ ਡੇ, ਵਾਤਾਵਰਨ ਦਿਵਸ, ਅਤੇ ਕਦੋਂ ਮਨਾਇਆ ਜਾਂਦਾ ਹੈ? 5 ਜੂਨ ਨੂੰ। ਇਹ ਵੀ ਯਾਦ ਕਰਕੇ ਰੱਖਣਾ ਬੱਚੇ। ਅਤੇ ਇਹਦੀ ਸਹੀ ਆਪਸ਼ਨ ਕੀ ਹੈ? ਵਾਤਾਵਰਨ ਦਿਵਸ, ਕਿਉਂਕਿ ਜਦੋਂ ਵਾਤਾਵਰਨ ਦਿਵਸ ਹੋਊਗਾ, ਐਨਵਾਇਰਮੈਂਟ ਡੇ ਹੋਊਗਾ, ਆਪਾਂ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਪੇੜ ਪੌਦੇ ਵੀ ਲਗਾਵਾਂਗੇ, ਅਤੇ ਉਹਨੂੰ ਜਿਹੜੇ ਖਤਮ ਕਰ ਰਹੇ ਨੇ ਉਹਨਾਂ ਨੂੰ ਰੋਕਣ ਦੇ ਲਈ ਕੋਈ ਪੋਸਟਰ ਮੁਕਾਬਲਾ, ਕੋਈ ਡਿਬੇਟ ਕੰਪੀਟੀਸ਼ਨਸ, ਉਹ ਵੀ ਆਪਾਂ ਕਰਵਾਵਾਂਗੇ, ਹੈ ਨਾ। ਤਾਂ ਕਿ ਜਿਹੜੇ ਲੋਕਾਂ ਨੂੰ ਜੰਗਲਾਂ ਦੀ ਮਹੱਤਤਾ ਬਾਰੇ ਨਹੀਂ ਪਤਾ, ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਤਾਂ ਆਪਾਂ ਅਵੇਅਰ ਕਰਵਾਵਾਂਗੇ ਹੀ ਨਾ। ਤਾਂ ਉਹ ਕਿਹੜੇ ਦਿਨ 'ਤੇ ਕਰਵਾਵਾਂਗੇ? ਐਨਵਾਇਰਮੈਂਟ ਡੇ 'ਤੇ। ਠੀਕ ਹੈ ਜੀ, ਕਲੀਅਰ ਹੈ? ਤਾਂ ਨੈਕਸਟ ਕੁਐਸਚਨ, ਨਿਤਯਮ ਦੱਖਣੀ ਭਾਰਤ ਦੇ ਮੁੱਢਲੇ ਅਤੇ ਉੱਤਰ ਮੱਧਕਾਲੀ ਯੁੱਗ ਦੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦਾ। ਇੱਕ ਬੁਆਏ ਆ ਬੇਟਾ, ਨਿਤਯਮ ਵਾਂਟਸ ਟੂ ਗੈਟ ਇਨਫੋਰਮੇਸ਼ਨ ਅਬਾਊਟ ਦ ਹਿਸਟਰੀ ਆਫ ਸਾਊਥ ਇੰਡੀਆ ਡਿਊਰਿੰਗ ਦ ਅਰਲੀਅਰ ਐਂਡ ਲੇਟਰ ਮਿਡੀਵਲ ਪੀਰੀਅਡ। ਤਾਂ ਇਸ ਕੰਮ ਲਈ ਕਹਿੰਦੇ ਉਹ ਕਿਸ ਦੀ ਚੋਣ ਕਰੂਗਾ? ਆਪਾਂ ਨੂੰ ਆਪਸ਼ਨਾਂ ਦਿੱਤੀਆਂ ਨੇ ਵੀ ਉਹਨੇ ਇੱਕ ਤਾਂ ਜਾਣਕਾਰੀ ਲੈਣੀ ਹੈ ਭਾਰਤ ਦੇ ਜਿਹੜਾ ਬੇਸਿਕ ਮੁੱਢਲਾ ਜਿਹੜਾ ਇਤਿਹਾਸ ਹੈ, ਅਤੇ ਉੱਤਰ ਮੱਧਕਾਲੀ ਇਤਿਹਾਸ ਹੈ, ਠੀਕ ਹੈ। ਤਾਂ ਉਹ ਕਿੱਥੋਂ ਕਿਹੜੇ ਕਿਹੜੇ ਉਹ ਚੀਜ਼ਾਂ ਪੜ੍ਹੇ? ਰਮਾਇਣ ਪੜ੍ਹੇ, ਮਹਾਭਾਰਤ ਪੜ੍ਹੇ, ਕਿ ਦੋਨੋਂ ਪੜ੍ਹੇ, ਕਿ ਕੋਈ ਨਾ ਪੜ੍ਹੇ? ਤਾਂ ਇਹਦਾ ਆਂਸਰ ਹੈ ਬੇਟਾ, ਉਹਨੂੰ ਦੋਨੋਂ ਹੀ ਪੜ੍ਹਨੀਆਂ ਪੈਣਗੀਆਂ। ਰਮਾਇਣ ਔਰ ਮਹਾਭਾਰਤ, ਇਹ ਦੋਨੋਂ ਜਿਹੜੇ ਮਹਾਂਕਾਵ ਨੇ, ਇਹਨਾਂ ਦੋਨਾਂ ਤੋਂ ਹੀ ਆਪਾਂ ਨੂੰ ਭਾਰਤ ਦੇ ਮੁੱਢਲੇ ਅਤੇ ਉੱਤਰ ਮੱਧਕਾਲੀ ਇਤਿਹਾਸ ਬਾਰੇ ਪਤਾ ਲੱਗਦਾ, ਠੀਕ ਹੈ ਜੀ, ਕਲੀਅਰ ਆ। ਫਿਫਥ ਕੁਐਸਚਨ, ਸੁਖਪ੍ਰੀਤ ਸਿੰਘ ਨੇ ਆਪਣੇ ਵਿਦਿਆਰਥੀਆਂ ਨੂੰ ਲੇਖ ਲਿਖਣ ਲਈ ਦਿੱਤਾ, ਅਤੇ ਉਸਨੇ ਵਿਦਿਆਰਥੀਆਂ ਨੂੰ ਇਸ਼ਾਰਾ ਮਤਲਬ ਹਿੰਟ, ਕੀ ਕਲੂ ਦਿੱਤੇ? ਬੱਚਿਓ, ਤੁਸੀਂ ਉਸ ਸੰਘਰਸ਼ ਬਾਰੇ ਦੱਸੋ ਜੋ ਲਗਭਗ 200 ਸਾਲਾਂ ਤੱਕ ਚੱਲਦਾ ਰਿਹਾ, ਅਤੇ ਜਿਸਦਾ ਕੇਂਦਰ ਸੀਗਾ ਅੱਜ ਦਾ ਆਧੁਨਿਕ ਮਤਲਬ ਅੱਜ ਦਾ ਉੱਤਰ ਪ੍ਰਦੇਸ਼। ਕੀ ਤੁਸੀਂ ਦੱਸ ਸਕਦੇ ਹੋ ਕਿ ਉਹਨੇ ਸੁਖਪ੍ਰੀਤ ਸਿੰਘ ਨੇ ਕਿਹੜੇ ਵਿਸ਼ੇ 'ਤੇ ਲੇਖ ਲਿਖਣ ਲਈ ਕਿਹਾ? ਹਾਂਜੀ, ਤਾਂ ਦੇਖੋ ਆਪਸ਼ਨ ਆ, ਤਰਾਇਣ ਦਾ ਪਹਿਲਾ ਯੁੱਧ, ਤਾਂ ਇਹ ਅੱਜ ਦੇ ਉੱਤਰ ਪ੍ਰਦੇਸ਼ 'ਚ ਨਹੀਂ ਹੋਇਆ, ਦੂਜਾ ਯੁੱਧ ਵੀ ਨਹੀਂ ਹੋਇਆ, ਠੀਕ ਹੈ। ਤਾਂ ਜਿਹੜਾ ਕਨੌਜ ਨੂੰ ਪ੍ਰਾਪਤ ਕਰਨ ਲਈ ਸੰਘਰਸ਼ ਹੈ, ਸਟਰਗਲ ਫੋਰ ਕਨੌਜ, ਇਹ ਜਿਹੜਾ ਯੁੱਧ ਹੈ ਬੇਟਾ, ਇਹ ਅੱਜ ਦੇ ਉੱਤਰ ਪ੍ਰਦੇਸ਼ ਦੇ ਥਾਂ 'ਤੇ ਹੋਇਆ, ਅਤੇ ਇਹਨੂੰ ਸਭ ਤੋਂ ਲੰਬਾ ਮੰਨਿਆ ਗਿਆ, 200 ਸਾਲਾਂ ਤੱਕ ਚੱਲਦਾ ਰਿਹਾ। ਇਹਦੀ ਹਿਸਟਰੀ ਕੀ ਹੈ ਬੇਟਾ? ਇਹ ਜਿਵੇਂ ਹੁਣ ਮੰਨ ਲਓ ਆਪਾਂ ਕਨੌਜ ਬਣਾਉਂਦੇ ਹਾਂ, ਜਿਵੇਂ ਆਹ ਇੱਕ ਕਨੌਜ ਦਾ ਇਲਾਕਾ ਹੈ, ਤਾਂ ਇਹਨੂੰ ਇਹਦੇ ਉੱਪਰ ਨਾ 3 ਤਾਕਤਾਂ ਸੀ ਜਿਹੜੀਆਂ ਉਹ ਕਬਜ਼ਾ ਕਰਨਾ ਚਾਹੁੰਦੀਆਂ ਸੀ। ਕਿਹੜੇ ਕਿਹੜੇ ਸੀਗੇ ਬੱਚੇ? ਇੱਕ ਤਾਂ ਸੀਗੇ ਪ੍ਰਤੀਹਾਰਾਜ, ਇੱਕ ਸੀਗੇ ਪਾਲਾਜ, ਠੀਕ ਹੈ, ਅਤੇ ਇੱਕ ਸੀਗੇ ਆਪਣੇ ਕੋਲ ਰਾਸ਼ਟਰਕੂਟ। ਜਿਵੇਂ ਮਹਾਰਾਜੇ ਹੁੰਦੇ ਨੇ ਨਾ, ਇਵੇਂ ਪ੍ਰਤੀਹਾਰ ਅਤੇ ਪਾਲਾ ਅਤੇ ਰਾਸ਼ਟਰਕੂਟ, ਇਹ ਜਿਹੜੇ ਇਲਾਕਿਆਂ ਦੇ ਰਾਜੇ ਸੀ, ਉਹ ਹਮੇਸ਼ਾ ਹੀ ਇਸ ਕਨੌਜ ਨੂੰ ਪ੍ਰਾਪਤ ਕਰਨ ਲਈ ਲੜਦੇ ਸੀ, ਠੀਕ ਹੈ, ਯੁੱਧ ਹੁੰਦਾ ਸੀ। ਤਾਂ ਉਹ ਯੁੱਧ ਜਿਹੜਾ, ਉਹ ਸੰਘਰਸ਼ ਸੀ, ਉਹ 200 ਸਾਲਾਂ ਤੱਕ ਚੱਲਦਾ ਰਿਹਾ। ਤਾਂ ਇਸ ਕੁਐਸਚਨ ਦਾ ਸਹੀ ਆਂਸਰ ਕੀ ਹੋਊਗਾ ਬੱਚੇ? ਕਨੌਜ ਨੂੰ ਪ੍ਰਾਪਤ ਕਰਨ ਲਈ ਸੰਘਰਸ਼। ਆਈ ਹੋਪ 5 ਕੁਐਸਚਨ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਸਮਝ ਆ ਗਏ ਹੋਣਗੇ, ਅਤੇ ਉਹਦੇ ਨਾਲ ਰਿਲੇਟਡ ਸਾਰੀਆਂ ਗੱਲਾਂ ਵੀ ਪਤਾ ਲੱਗ ਗਈਆਂ ਹੋਣਗੀਆਂ। ਹਾਂਜੀ, ਦੇਖੋ ਅਗਲਾ ਕੁਐਸਚਨ ਕੀ ਹੈ। ਕਹਿੰਦੇ ਮੱਧਕਾਲੀ ਯੁੱਗ ਦੌਰਾਨ, ਮਿਡੀਵਲ ਪੀਰੀਅਡ ਸੀ ਜਦੋਂ, ਡਿਊਰਿੰਗ ਦਾ ਮਿਡੀਵਲ ਪੀਰੀਅਡ, ਇਹ ਅਫਗਾਨੀ ਸ਼ਾਸਕ ਇੱਕ ਵੱਡੀ ਫੌਜ ਤਿਆਰ ਕਰਨਾ ਚਾਹੁੰਦਾ ਸੀ। ਦਿਸ ਅਫਗਾਨ ਰੂਲਰ ਵਾਂਟਿਡ ਟੂ ਸੈਟ ਅਪ ਅ ਲਾਰਜ ਆਰਮੀ, ਇਸ ਲਈ ਉਸਨੂੰ ਬਹੁਤ ਧਨ ਦੀ ਲੋੜ ਸੀ। ਟੂ ਫੁਲਫਿਲ ਦਿਸ ਪਰਪਸ ਹੀ ਨੀਡਿਡ ਅ ਲੋਟ ਆਫ ਮਨੀ, ਐਂਡ ਧਨ ਦੀ ਲੋੜ ਨੂੰ ਪੂਰਾ ਕਰਨ ਲਈ ਉਸਨੇ ਭਾਰਤ 'ਤੇ 17 ਵਾਰ ਹਮਲੇ ਕੀਤੇ। ਐਂਡ ਟੂ ਮੀਟ ਦਿਸ ਨੀਡ 17 ਟਾਈਮਸ ਹੀ ਅਟੈਕਡ ਔਨ ਇੰਡੀਆ। ਵਟ ਵਾਜ਼ ਦ ਨੇਮ ਆਫ ਦਿਸ ਰੂਲਰ, ਉਸ ਦਾ ਨਾਮ ਕੀ ਸੀ? ਤਾਂ ਦੇਖੋ ਸ਼ਕਲ ਤੁਹਾਨੂੰ ਬਣਾ ਕੇ ਦਿੱਤੀ ਹੋਈ ਆ ਬੱਚੇ, ਠੀਕ ਹੈ, ਸ਼ਕਲ ਆਪਾਂ ਨੂੰ ਦਿੱਤੀ ਹੋਈ ਆ, ਆਪਾਂ ਸਿਰਫ ਉਸ ਸ਼ਕਲ ਨੂੰ ਪਛਾਣਨਾ ਹੈਗਾ। ਤਾਂ ਪਛਾਣੋ। ਹਾਂਜੀ, ਆਪਣੇ ਕੋਲ ਨੈਕਸਟ ਦੇਖੋ ਆਪਸ਼ਨਸ ਹੈਗੀਆਂ ਨੇ, ਭੀਮ ਦੇਵ, ਨਹੀਂ, ਜੈਚੰਦ, ਨੋ, ਇੰਡੀਆ ਦਾ ਸੀ, ਮੁਹੰਮਦ ਗੌਰੀ ਅਤੇ ਮੁਹੰਮਦ ਮਹਿਮੂਦ ਗਜ਼ਨਵੀ, ਇਹਨਾਂ ਦੋਨਾਂ 'ਚੋਂ ਕੋਈ ਨਾ ਕੋਈ ਹੋ ਸਕਦਾ। ਅਤੇ 17 ਵਾਰ ਹਮਲੇ ਕੀਤੇ, ਇੱਥੋਂ ਤੁਸੀਂ ਹਿੰਟ ਲੈਣਾ ਬੇਟਾ, ਜਿਹਨੇ 17 ਵਾਰ ਹਮਲੇ ਕੀਤੇ ਸੀ ਉਹ ਗੌਰੀ ਨਹੀਂ ਸੀ, ਉਹ ਗਜ਼ਨਵੀ ਸੀ, ਠੀਕ ਹੈ। ਅਤੇ ਉਹ ਸਿਰਫ ਧਨ ਦੀ ਤਲਾਸ਼ ਵਿੱਚ ਹੀ ਆਉਂਦਾ ਸੀ, ਧਨ ਇਕੱਠਾ ਕਰਕੇ ਮੰਦਿਰਾਂ ਨੂੰ ਲੁੱਟ ਕੇ, ਜਿਵੇਂ ਸੋਮਨਾਥ ਦਾ ਮੰਦਿਰ ਉਹਨੇ ਲੁੱਟਿਆ ਸੀ, ਅਤੇ ਉਸ ਤਰ੍ਹਾਂ ਮਤਲਬ ਸਾਰਾ ਪੈਸਾ ਇਕੱਠਾ ਕਰਕੇ ਇੰਡੀਆ ਦੇ ਵਿੱਚੋਂ ਉਹ ਆਪਣੇ ਦੇਸ਼ ਲੈ ਜਾਂਦਾ ਸੀ। ਕਿੱਥੋਂ ਆਇਆ ਸੀ ਬੇਟਾ ਉਹ? ਕਾਬੁਲ ਤੋਂ, ਠੀਕ ਹੈ, ਕਾਬੁਲ, ਓਕੇ, ਬਹੁ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਕਰੀਏ।
हाँ जी, ये भी एक तस्वीर है बच्चे, ये महान व्यक्ति की तस्वीर है, कहिंदे जिसने कहा सी लोकतंत्री सरकार की है लोगों की, लोगों लिए लोगों द्वारा। यह व्यक्ति अमेरिका का राष्ट्रपति सी, नाम बुझो। दिस इज़ द पिक्चर ऑफ अ ग्रेट मैन हु सैड डेमोक्रेसी इज़ अ गवर्नमेंट ऑफ द पीपल फॉर द पीपल एंड बाय द पीपल। दिस मैन वॉज द प्रेजिडेंट ऑफ यूनाइटेड स्टेट्स। हु वॉज दिस ग्रेट मैन? तो शक्ल नू देखो बेटा, तो पछाणन की कोशिश करो कि चारे ऑप्शन के विचों एक किहदी शक्ल है। बराक ओबामा, तो ये तो हुण दा प्रेजिडेंट सी है ना। जॉर्ज बुश, नहीं ये भी नहीं हो सकता। रामनाथ कोविंद, नहीं बेटा इंडिया दे हैं, ठीक है। तो अब्राहम लिंकन, तो इहदा सही आंसर की है राजे, अब्राहम लिंकन। तो इन्हां नूं आपां इन्नी महत्ता दिंदे आ क्योंकि इन्होंने डेमोक्रेसी की परिभाषा दित्ती सी, लोकतंत्र की है इस दे बारे आपां नूं दस्या सी। चलिए जी नैक्सट ते 8th क्वेश्चन, हेठ लिखिया विचों केड़ी धरती की परत नहीं है? तो बेटा जे तुसी हुण वीडियो नूं बहुत ध्यान नाल देख रहे हो तो तुसी वह क्वेश्चन पढ़िया जिहड़ा मैं हुणी हुणी समझाया सी तुहानूं, है ना, धरती दीआं परतां बना के, तो दसो केड़ी नहीं हैगी। हाँ जी, तो इहदे विचों सियाल है, सीमा है, नाइफ है, तो केड़ी नहीं है जी? निकल। ठीक है जी, समझ आ गया। विच ऑफ द फॉलोइंग इज़ नॉट अ लेयर ऑफ द अर्थ? दिस इज़ निकल। 9th क्वेश्चन, मनुख वातावरण नूं किवें प्रभावित करता है? हाउ डज़ मैन अफेक्ट द एनवायरमेंट? मनुख ने अपने रहने लिए जंगल कट के शहर बना ले। हाँ जी सही है, मैन हैज़ कट डाउन फॉरेस्ट एंड बिल्ट सिटीज़ फॉर दैमसेल्व्स। अगला, उसने दरियावां उत्ते बन बना के नहरां राही मारूथलां च भी पानी पहुँचाता। यस इट इज़ ऑलसो ट्रू। उसने विज्ञान राही कुदरती शक्तियाँ ते बहुत हद तक काबू पा लिया। हाँ जी ये भी बिल्कुल सही है। तो किवें प्रभावित कर रहा है जी? उपरोक्त सारे। दोनों क्वेश्चन समझ आ गए आपां नूं? नाओ मूव टू द नैक्सट क्वेश्चन, 10th क्वेश्चन, किसी थां दे जीव मंडल उत्ते उत्थों दे भौतिक आले दुआले नूं, उत्ते नहीं बेटा अते, किसी थां दे जीव मंडल अते उत्थों दे भौतिक आले दुआले नूं की आखदे हां? द बायोस्फीयर एंड द फिजिकल सराउंडिंग्स ऑफ अ प्लेस आर कलैक्टिवली कॉल्ड। हाँ जी बेटा, समझो जीव मंडल ते उसका जिहड़ा सारा आला दुआला, ठीक है, तो उसनों आपां की कहने आ? तुसी की आंसर दिता सी राजे? देखो हैबिटैट जिहड़ा है, हैबिटैट का मतलब हुंदा है किसी भी जानवर कह लो, मनुख कह लो, पशु पंछी कह लो, कोई भी होर टाइप की स्पीशीज़ कह लो, उसके रहन की थान आपां कहने आ आवास नूं, ठीक है, हैबिटैट। वायुमंडल ये सिर्फ अपना उपरला हवा वाला हिस्सा है, ठीक है, जिदे विच अलग अलग लेयर्स ने, वो एक बहुत अलग फिनोमिना है, वो किसी दिन फिर समझांगे आपां। जलमंडल है, बहुत डीपली चीज़ है, पानी का सारा जिहड़ा अपने ओशियंस ने, नहरां ने, झीलां ने, सारा जलमंडल है जिहड़ा, पर इत्थे इहने कहा जीवमंडल ते उहदा भौतिक आला दुआला, तो दैट इज़ कॉल्ड परिस्थिति इकोलॉजी, ठीक है। तो इहदा सही आंसर की होएगा राजे? परिस्थिति इकोलॉजी, ठीक है जी, समझ आ गया। 11th क्वेश्चन, लो ये तो सब का ठीक होगा मैं लगता है ना। गूढ़े नीले रंग च कहिंदे एक राज दिखाई दे रहा, उसका नाम दसो। इन द मैप ऑफ इंडिया नेम द स्टेट विच इज शोन विद डार्क ब्लू कलर। हाँ जी बेटा, की ला के आए सी निशानी? यस वेरी गुड, उत्तर प्रदेश, ठीक है। तो कि निशानी लाई सी तुसी सारिया ने? उत्तर प्रदेश। हाँ जी नैक्सट क्वेश्चन, दंती दुर्ग किस वंश का संस्थापक सी? हुण जिहड़ा दंती दुर्ग है बेटा नाम है, ठीक है, तो उन्हें केड़ा वंश स्थापित किया? दंती दुर्ग वाज द फाउंडर ऑफ विच डायनास्टी? देखो पालाज नहीं हो सकते, गुजर प्रतिहार नहीं हो सकते, चालुक्यज नहीं हो सकते, ठीक है, क्योंकि इन्हों के बारे तुसी अपने अपने बुक दे विच पढ़िया ना सारिया ने, थोनू ये भी याद है कि दंती दुर्ग ने केड़ा जिहड़ा राज सी वंश सी बसाया सी, वो सीगा बेटा राष्ट्रकूट वंश। केड़ा सीगा? राष्ट्रकूट। तो ये केड़े पासे आ जांदा? इंडिया के करनाटका वाले पासे, ठीक है जी। तो 13th क्वेश्चन दे विच आपां ट्रू फॉल्स दसना है। की अपने कोल स्टेटमेंट है? मध्यकाली युग विच व्यापार अते वणज दे विकास लई विशेष सुधार किते गए। ड्यूरिंग मिडीवल पीरियड देयर वॉज मार्क्ड इंप्रूवमेंट इन ट्रेड एंड कमर्स। मध्यकाली युग की गल कर रहे हैं, देखो एक तो पुराना, बहुत पुराना समा हुंदा, एक मध्यकाली हुंदा, एक आधुनिक हुंदा, त
ਤਾਂ ਕਹਿੰਦੇ ਵੀ ਜਿਹੜਾ ਮੱਧਕਾਲੀ ਸਮਾਂ ਸੀਗਾ ਇਹਦੇ ਵਿੱਚ ਬਹੁਤ ਸੁਧਾਰ ਕੀਤੇ ਗਏ ਸੀ ਵਪਾਰ ਦੇ ਵਿੱਚ ਜਾਂ ਵਪਾਰ ਔਰ ਵਣਜ ਦੇ ਵਿਕਾਸ ਦੇ ਵਿੱਚ। ਠੀਕ ਹੈ ਜੀ, ਆਪਾਂ ਕਹਾਂਗੇ ਹਾਂਜੀ ਕੀਤੇ ਗਏ ਸੀ, ਯੈਸ ਇਟ ਇਜ਼ ਟਰੂ। ਹਾਂਜੀ ਅਗਲਾ ਕੁਸ਼ਚਨ, ਚੌਦਵਾਂ ਕੁਸ਼ਚਨ ਆਪਣੇ ਕੋਲ ਆ ਗਿਆ, ਵੈਦਿਕ ਕਾਲ ਵਿੱਚ ਭਾਰਤ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ? ਬਹੁਤ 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 ਇੰਪੋਰਟੈਂਟ ਕੁਸ਼ਚਨ ਹੈ ਬੇਟੇ ਇਹ। ਕਿਉਂ? ਕਿਉਂਕਿ ਜਿਵੇਂ ਹੁਣ ਅਗਲੇ ਤੁਹਾਡੇ ਕੋਈ ਕੰਪੀਟੀਟਿਵ ਇਗਜ਼ਾਮਸ ਹੁੰਦੇ ਨੇ ਉਹਨਾਂ ਦੇ ਲਈ ਵੀ ਇਹ ਜ਼ਰੂਰੀ ਨੇ ਕੁਸ਼ਚਨਸ ਵੀ ਭਾਰਤ ਨੂੰ ਕਿਹੜੇ ਸਮੇਂ ਦੇ ਵਿੱਚ ਕੀ ਕਿਹਾ ਜਾਂਦਾ ਸੀ। ਆਪਾਂ ਨੂੰ ਸਾਰੇ ਯਾਦ ਰੱਖਣੇ ਪੈਣਗੇ, ਪਰ ਇੱਥੇ ਸਿਰਫ ਗੱਲ ਹੋ ਰਹੀ ਹੈ ਵੈਦਿਕ ਕਾਲ ਦੀ। ਤਾਂ ਵੈਦਿਕ ਪੀਰੀਅਡ ਦੇ ਵਿੱਚ ਭਾਰਤ ਨੂੰ ਕਿਹਾ ਜਾਂਦਾ ਸੀ ਆਰਿਆਵਰਤ। ਕੀ ਕਿਹਾ ਜਾਂਦਾ ਸੀ? ਆਰਿਆਵਰਤ। ਦੇਖੋ ਬਾਕੀ ਵੀ ਸਾਰੇ ਇੰਡੀਆ ਦੇ ਨਾਮ ਹੀ ਨੇ। ਠੀਕ ਹੈ, ਪੰਦਰਵਾਂ ਹੈਗਾ ਆਪਣੇ ਕੋਲ ਖਾਲੀ ਥਾਂ। ਦੇਵਪਾਲ ਸ਼ਾਸਕ ਨੇ ਡੈਸ਼ ਵਿਖੇ ਮਹਾਬੋਧੀ ਮੰਦਰ ਬਣਵਾਇਆ। ਹਾਂਜੀ, ਕਿੰਗ ਦੇਵਪਾਲ ਬਿਲਟ ਅ ਮਹਾਬੋਧੀ ਟੈਂਪਲ ਐਟ ਡੈਸ਼। ਤੋ ਕਿੱਥੇ ਬਣਾਇਆ ਸੀ ਉਹਨਾਂ ਨੇ ਮਹਾਬੋਧੀ ਟੈਂਪਲ? ਉਹ ਬੇਟਾ ਬਣਾਇਆ ਸੀ ਬੋਧ ਗਿਆ। ਕਿੱਥੇ ਬਣਾਇਆ ਸੀ? ਬੋਧ ਗਿਆ। ਇਹ ਹੁਣ ਅੱਜ ਕੱਲ੍ਹ ਹੈ ਕਿੱਥੇ ਹੈ? ਬੋਧ ਗਿਆ ਸਥਾਨ ਕਿੱਥੇ ਹੈਗਾ? ਇਹ ਬਿਹਾਰ ਦੇ ਵਿੱਚ ਹੈ। ਠੀਕ ਹੈ, ਅਤੇ ਮੈਂ ਦੇਖਿਆ ਹੋਇਆ ਇਹ, ਮੈਂ ਬੋਧ ਗਿਆ ਗਈ ਹੋਈ ਹਾਂ। ਬਹੁਤ ਹੀ ਵਧੀਆ ਸਥਾਨ ਹੈਗਾ, ਬਹੁਤ ਜ਼ਿਆਦਾ ਸ਼ਾਂਤ ਹੈ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਜਾ ਕੇ। ਠੀਕ ਹੈ, ਬਹੁਤ ਵਧੀਆ, ਬੁੱਧ ਧਰਮ ਦਾ ਜਿਹੜਾ ਮੇਨ ਹੈ ਇਹ। ਹਾਂਜੀ ਅਗਲੇ ਕੁਸ਼ਚਨ 'ਤੇ ਚੱਲੀਏ। ਭਾਰਤ ਦੇ ਨਕਸ਼ੇ ਵਿੱਚ ਕਹਿੰਦੇ ਲਾਲ ਰੰਗ ਨਾਲ ਇੱਕ ਪੱਲਵ ਰਾਜ ਦਿਖਾਇਆ ਗਿਆ। ਇਨ ਦਾ ਮੈਪ ਆਫ ਇੰਡੀਆ ਅ ਪੱਲਵ ਸਟੇਟ ਇਜ਼ ਸ਼ੋਨ ਵਿਦ ਰੈੱਡ ਕਲਰ, ਵਟ ਇਜ਼ ਇਟਸ ਨੇਮ? ਤਾਂ ਕਿੱਥੇ ਹੈ ਬੇਟਾ ਇਹ ਰੈੱਡ ਕਲਰ? ਦੇਖੀਏ ਆਪਾਂ ਥੋੜ੍ਹਾ ਜਿਹਾ ਜ਼ੂਮ ਕਰਕੇ। ਆਹ ਸੀਗਾ, ਦੇਖੋ ਆਹ ਵਾਲਾ ਦਿਖਾਇਆ ਹੋਇਆ ਇਹਨੇ, ਦਿਸ ਵਨ। ਇਹ ਪੁੱਛਿਆ ਕਿ ਕਿਹੜਾ ਸਥਾਨ ਹੈ, ਤਾਂ ਦੇਖੋ ਤੰਜੋਰ, ਮਦੁਰਾਏ, ਕਾਂਚੀ, ਦਿੱਲੀ। ਤਾਂ ਕਿਹੜਾ ਤੁਸੀਂ ਦੇਖਦੇ ਸਾਰੇ ਹੀ ਆਪਸ਼ਨ ਗਲਤ ਕਰ ਦੋਗੇ? ਦਿੱਲੀ ਹੈ ਨਾ, ਕਿਉਂਕਿ ਇਹ ਤਾਂ ਇੱਧਰਲੀ ਸਾਈਡ ਰਹਿ ਗਿਆ। ਮਦੁਰਾਏ, ਤੰਜੋਰ ਅਤੇ ਕਾਂਚੀ, ਇਹਦੇ ਵਿੱਚੋਂ ਇਹ ਕਿਹੜਾ ਸਥਾਨ ਹੈ ਬੇਟਾ? ਇਹ ਸਥਾਨ ਹੈਗਾ ਕਾਂਚੀ। ਕਲੀਅਰ ਹੋ ਗਈ ਗੱਲ? ਹੁਣ ਆ ਗਿਆ ਆਪਣੇ ਕੋਲ ਨੈਕਸਟ ਕੁਸ਼ਚਨ, ਕਿਹੜੇ ਦੇਸ਼ ਵਿੱਚ ਅਜੇ ਵੀ ਸਿੱਧਾ ਲੋਕਤੰਤਰ ਹੈ, ਡਾਇਰੈਕਟ ਡੈਮੋਕ੍ਰੇਸੀ? ਇਹ ਵੀ ਮੋਸਟ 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 ਇੰਪੋਰਟੈਂਟ ਕੁਸ਼ਚਨ ਹੈ ਜਿਹੜਾ ਤੁਸੀਂ ਯਾਦ ਰੱਖਣਾ, ਕਿਉਂਕਿ ਹੁਣ ਤੁਸੀਂ ਅਗਲੇ ਸਾਲ 8th 'ਚ ਹੋਣਾ ਹੈ ਨਾ, ਉਹਦੇ ਵਿੱਚ ਤੁਸੀਂ ਕੋਈ ਕੰਪੀਟੀਟਿਵ ਇਗਜ਼ਾਮ ਜਿਵੇਂ NMMS ਇੱਦਾਂ ਦੇ ਤੁਸੀਂ ਕੋਈ ਹੋਰ ਜਿਵੇਂ ਟੈਸਟ ਦੇਣੇ ਨੇ, ਤਾਂ ਉਹਦੇ ਵਿੱਚ ਤੁਹਾਨੂੰ ਇਹਨਾਂ ਦੇ ਕੁਸ਼ਚਨਾਂ ਦੀ ਬਹੁਤ ਵੈਲਿਊ ਪੈਣੀ ਹੈ, ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਯਾਦ ਹੋਣਗੇ ਤਾਂ ਤੁਸੀਂ ਉਹ ਟੈਸਟ ਕਲੀਅਰ ਕਰ ਲਉਂਗੇ, ਹੈ ਨਾ। ਤਾਂ ਸਿੱਧਾ ਲੋਕਤੰਤਰ ਹਾਂਜੀ ਕਿਹੜੇ ਦੇਸ਼ ਵਿੱਚ ਹੈ? ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਪੰਜਾਬੀ ਦੇ ਵਿੱਚ ਆਪਾਂ ਘੋਟ ਕੇ ਬੋਲਦੇ ਹਾਂ ਸਵਿਟਜ਼ਰਲੈਂਡ, ਅਤੇ ਇੰਗਲਿਸ਼ ਦੇ ਵਿੱਚ ਆਪਾਂ ਬੋਲਦੇ ਹਾਂ ਸਵਿਟਜ਼ਰਲੈਂਡ। ਠੀਕ ਹੈ ਜੀ, ਤਾਂ 18ਵਾਂ ਕੁਸ਼ਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੀ ਲੋਕਤੰਤਰ ਦੀ ਵਿਸ਼ੇਸ਼ਤਾ ਨਹੀਂ ਹੈ? ਵਿਚ ਵਨ ਆਫ ਦਾ ਫੋਲੋਇੰਗ ਇਜ਼ ਨੋਟ ਅ ਕਰੈਕਟਰਿਸਟਿਕ ਆਫ ਡੈਮੋਕ੍ਰੇਸੀ? ਪਹਿਲੀ ਗੱਲ ਦੇਖੋ ਕੀ ਕਿਹਾ, ਸਮਾਜਿਕ ਅਤੇ ਆਰਥਿਕ ਸਮਾਨਤਾ, ਹਾਂਜੀ ਇਹ ਹੁੰਦੀ ਹੈ। ਜਿੱਥੇ ਲੋਕਤੰਤਰ ਹੋਊਗਾ ਉਹਦੀ ਇਹ ਵਿਸ਼ੇਸ਼ਤਾ ਕਿ ਸੋਸ਼ਲ ਅਤੇ ਇਕਨੋਮਿਕ ਇਕੁਐਲਿਟੀ ਹੋਊਗੀ। ਸੂਝਵਾਨ ਨਾਗਰਿਕ ਆਪਾਂ ਮੰਨਦੇ ਹਾਂ, ਠੀਕ ਹੈ, ਇਨਲਾਈਟਨਡ ਸਿਟੀਜ਼ਨ ਆਪਾਂ ਮੰਨਦੇ ਹਾਂ ਕਿ ਉਹ ਸੂਝਵਾਨ ਹੈ, ਤਾਂ ਹੀ ਉਹ ਵੋਟ ਪਾ ਕੇ ਆਪਣਾ ਨੇਤਾ ਚੁਣ ਰਹੇ ਹਨ। ਠੀਕ ਹੈ, ਲਾਸਟ ਵਨ ਅਨੁਸ਼ਾਸਿਤ ਨਾਗਰਿਕ ਅਤੇ ਰਾਜਨੀਤਿਕ ਦਲ, ਇਹ ਵੀ ਸਹੀ ਹੈ। ਨਾਗਰਿਕ ਜਿਹੜੇ ਨੇ ਅਨੁਸ਼ਾਸਿਤ ਹੁੰਦੇ ਨੇ, ਡਿਸਿਪਲਨਡ ਹੁੰਦੇ ਨੇ, ਅਤੇ ਪੋਲੀਟੀਕਲ ਪਾਰਟੀਜ਼ ਵੀ ਹੁੰਦੀਆਂ। ਤੁਸੀਂ ਇੰਡੀਆ ਦੇ ਵਿੱਚ ਦੇਖਦੇ ਹੀ ਹੋ ਨਾ ਪੋਲੀਟੀਕਲ ਪਾਰਟੀਜ਼ ਹੈਗੀਆਂ ਨੇ, ਵੋਟਾਂ ਹੁੰਦੀਆਂ ਨੇ, ਤਾਂ ਕਿਹੜੀ ਚੀਜ਼ ਜਿਹੜੀ ਆਪਾਂ ਆਪਣੇ ਇੰਡੀਆ ਦੇ ਵਿੱਚ ਨਹੀਂ ਦੇਖਦੇ? ਕਿਉਂਕਿ ਲੋਕਤੰਤਰ ਦੀਆਂ ਵਿਸ਼ੇਸ਼ਤਾਵਾਂ ਕਹਿ ਰਹੇ ਹੈ, ਲੋਕਤੰਤਰ ਇੰਡੀਆ ਦੇ ਵਿੱਚ ਹੈ, ਉੱਥੇ ਤਾਨਾਸ਼ਾਹ ਸਰਕਾਰ ਨਹੀਂ ਹੁੰਦੀ, ਡਿਕਟੇਟਰਸ਼ਿਪ ਜਿਹੜੀ ਗੌਰਮੈਂਟ ਹੈ, ਡਿਕਟੇਟਰੋਲੀਅਲ ਗੌਰਮੈਂਟ ਹੈ, ਉਹ ਇੱਥੇ ਨਹੀਂ ਹੁੰਦੀ। ਠੀਕ ਹੈ, ਤਾਂ ਆਪਾਂ ਲਾਸਟ ਕੁਸ਼ਚਨ 'ਤੇ ਆ ਗਏ। ਲੋਕਤੰਤਰੀ ਸਰਕਾਰ ਦੇ ਵੱਖ ਵੱਖ ਰੂਪਾਂ ਦੇ ਨਾਮ ਲਿਖੋ, ਡਿਫਰੈਂਟ ਫੋਰਮਸ ਆਫ ਡੈਮੋਕ੍ਰੇਟਿਵ ਗੌਰਮੈਂਟ। ਦੇਖੋ ਫਸਟ ਹੈਗੀ ਆ ਪ੍ਰਧਾਨਾਤਮਕ ਸਰਕਾਰ, ਪ੍ਰੈਜ਼ੀਡੈਂਸ਼ੀਅਲ, ਤਾਂ ਹਾਂਜੀ ਪ੍ਰਧਾਨ ਹੁੰਦਾ, ਲੋਕਤੰਤਰੀ ਸਰਕਾਰ ਹੋਊਗੀ ਤਾਂ ਉਹਦੇ ਵਿੱਚ ਇੱਕ ਪ੍ਰਧਾਨ ਹੋਊਗਾ। ਇਕਾਤਮਕ ਸਰਕਾਰ, ਯੂਨਿਟਰੀ ਗੌਰਮੈਂਟ ਹੋਊਗੀ। ਠੀਕ ਹੈ, ਸੰਸਦਾਤਮਕ ਸਰਕਾਰ, ਪਾਰਲੀਮੈਂਟ ਵੀ ਹੋਊਗੀ। ਠੀਕ ਹੈ, ਤਾਂ ਇਹਦਾ ਮਤਲਬ ਇਹ ਤਿੰਨੋਂ ਦੀਆਂ ਤਿੰਨੋਂ ਚੀਜ਼ਾਂ ਕਿਸੇ ਵੀ ਲੋਕਤੰਤਰੀ ਸਰਕਾਰ ਦੇ ਵਿੱਚ ਆਉਂਦੀਆਂ ਨੇ। ਤਾਂ ਇਹਦਾ ਆਨਸਰ ਕੀ ਹੋਊਗਾ ਬੇਟਾ? ਉਪਰੋਕਤ ਸਾਰੇ, ਆਲ ਆਫ ਦਾ ਅਬਵ। ਤਾਂ ਇਹ ਸੀ ਬੱਚੇ 7ਵੀਂ ਕਲਾਸ ਦੇ ਬਹੁਤ ਹੀ ਪਿਆਰੇ ਜਿਹੇ ਬੱਚਿਓ ਆਪਣਾ SST ਦਾ ਪੇਪਰ। 19 ਦੇ 19 ਕੁਸ਼ਚਨ ਆਪਾਂ ਡਿਸਕਸ ਕੀਤੇ ਨੇ, ਅਤੇ ਮੈਨੂੰ ਲੱਗਦਾ ਸਭ ਨੂੰ ਸਮਝ ਆ ਗਏ ਹੋਣਗੇ।
ਅਤੇ ਜੇ ਤੁਹਾਨੂੰ ਲੱਗਦਾ ਬੇਟਾ ਕਿ SST ਵੀ ਤੁਸੀਂ ਬਹੁਤ ਅੱਛਾ ਸਮਝ ਰਹੇ ਹੋ ਇਸ ਚੈਨਲ 'ਤੇ ਲੈਟਸ ਲਰਨ ਵਿਦ ਈਜ਼ੀ ਟ੍ਰਿਕਸ 'ਤੇ, ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦੇਣਾ, ਫਿਰ ਮੈਂ SST ਦੀਆਂ ਵੀ ਨਾਲ ਵੀਡੀਓਜ਼ ਤੁਹਾਨੂੰ ਦੇਣਾ ਸ਼ੁਰੂ ਕਰ ਦਾਂਗੀ। ਉਹਦੇ ਵਿੱਚ ਇੰਪੋਰਟੈਂਟ ਕੁਐਸਚਨਸ ਹੋਣਗੇ, 1-1 ਮਾਰਕਸ ਵਾਲੇ ਆਪਾਂ ਡਿਸਕਸ ਕਰਨ ਲੱਗ ਜਾਂਗੇ। ਠੀਕ ਹੈ, ਮੈਨੂੰ ਦੱਸਣਾ ਜ਼ਰੂਰ। ਠੀਕ ਹੈ ਜੀ, ਤਦ ਤੱਕ ਲਈ ਬਾਏ ਬਾਏ ਬੱਚੇ, ਕੀਪ ਸਮਾਈਲਿੰਗ।